ਨਕੋਦਰ ਦੇ ਸਿਵਲ ਹਸਪੀਟਲ ਵਿਖੇ ਅੱਜ ਇੱਕ ਰੈਲਿਟੀ ਚੈੱਕ ਕੀਤਾ ਗਿਆ ਕਿਉਂਕਿ ਪੰਜਾਬ ਦੇ ਵਿੱਚ ਅਵਾਰਾ ਕੁੱਤਿਆਂ ਨੇ ਬਹੁਤ ਹੀ ਆਤੰਕ ਮਚਾਇਆ ਹੋਇਆ ਹੈ। ਕੁੱਤੇ ਦੇ ਕੱਟੇ ਤੋਂ ਬਾਅਦ ਇੱਕ ਰੈਬਿਜ਼ ਨਾਮ ਦਾ ਇੰਜੈਕਸ਼ਨ ਲੱਗਦਾ ਹੈ, ਪਰ ਪੰਜਾਬ ਸਰਕਾਰ ਵੱਲੋਂ ਕਈ ਹਸਪੀਟਲਾਂ ਦੇ ਵਿੱਚ ਇਹ ਇੰਜੈਕਸ਼ਨ ਨਹੀਂ ਭੇਜਿਆ ਜਾ ਰਿਹਾ। ਇਸ ਦਾ ਕੀ ਕਾਰਨ ਹੈ ਇਹ ਤਾਂ ਸਰਕਾਰਾਂ ਹੀ ਜਾਣਦੀਆਂ ਹਨ। ਅਸੀਂ ਪਬਲਿਕ ਨਾਲ ਵੀ ਗੱਲ ਕੀਤੀ, ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਕਿਹਾ ਕਿ ਇਹ ਇੰਜੈਕਸ਼ਨ ਜ਼ਰੂਰੀ ਹੈ ਹਸਪੀਟਲ ਦੇ ਵਿੱਚ ਆਉਣਾ। ਹੁਣ ਇਹ ਦੇਖਣਾ ਹੋਵੇਗਾ ਕਿ ਸਰਕਾਰ ਇਸ ਵੱਲ ਕਦੋਂ ਧਿਆਨ ਦੇਵੇਗੀ। ਕੈਮਰਾਮੈਨ ਚਲਮਨ ਸਿੰਘ ਦੇ ਨਾਲ ਪਨੀਤ ਅਰੋੜਾ, ਨਕੋਦਰ। ਹਾਂਜੀ ਸਰ, ਨਕੋਦਰ ਦੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਕੁੱਤੇ ਦਾ ਕੱਟਿਆ ਰੈਬਿਜ਼ ਨਾਮ ਦਾ ਇੰਜੈਕਸ਼ਨ ਲੱਗਦਾ ਹੈਗਾ ਵਾ, ਉਹ ਇਸ ਵੇਲੇ ਉਪਲਬਧ ਨਹੀਂ। ਇਸ ਬਾਰੇ ਕੀ ਕਹਿਣਾ ਚਾਹੁੰਦੇ ਪਨੀਤ ਜੀ? ਤੁਸੀਂ ਅੱਜ ਹਸਪਤਾਲ ਗਏ, ਬਹੁਤ ਵਧੀਆ ਕੰਮ ਕੀਤਾ। ਇਹ ਜਿਹੜਾ ਇੰਜੈਕਸ਼ਨ ਕਾਫੀ ਚਿਰ ਤੋਂ ਹੀ ਹੈ ਨਹੀਂ। ਅਸੀਂ ਵੀ ਕਈ ਵਾਰੀ ਹਸਪਤਾਲ ਦੇ ਅਧਿਕਾਰੀਆਂ ਨੂੰ ਮਿਲਦੇ ਰਹੇ ਹਾਂ, ਲੇਕਿਨ ਉਹਨਾਂ ਦਾ ਜਵਾਬ ਇੱਕੋ ਹੀ ਹੁੰਦਾ ਸੀ ਵੀ ਅਸੀਂ ਐਪਲੀਕੇਸ਼ਨ ਭੇਜੀ ਆ, ਅਤੇ ਮੈਨੂੰ ਲੱਗਦਾ ਅੱਜ ਤੱਕ ਵੀ ਐਪਲੀਕੇਸ਼ਨ ਭੇਜੀ ਦਾ ਜਵਾਬ ਤੁਹਾਨੂੰ ਮਿਲਿਆ ਹੋਣਾ, ਲੇਕਿਨ ਉਹਦਾ ਕੋਈ ਹੱਲ ਨਹੀਂ ਕੱਢਦੇ ਪਏ। ਇਹਨਾਂ ਦੀ ਜਿਹੜੀ ਆ OPD ਦੀ ਕਰਦੇ ਆ, OPD ਦੀ ਜਦੋਂ ਕਰਦੇ ਆ ਨਾ, ਉਹਦੇ ਵਿੱਚ ਇਹਨਾਂ ਕੋਲ ਕਾਫੀ ਪੈਸੇ ਇਕੱਠੇ ਹੁੰਦੇ, ਉਹਦੇ ਵਿੱਚੋਂ ਵੀ ਮੰਗਵਾ ਸਕਦੇ ਆ। ਇਹਨਾਂ ਦੀ ਇੱਕ ਛੋਟੀ ਜਿਹੀ ਕਮੇਟੀ ਹੁੰਦੀ ਆ, ਮੈਂ ਵੀ ਉਹਦਾ ਕਿਸੇ ਵੇਲੇ ਮੈਂਬਰ ਹਾਂ, ਅਤੇ ਉਹਦੇ ਵਿੱਚੋਂ ਵੀ ਇਹ ਪੈਸੇ ਦੇ ਕੇ ਮੰਗਵਾ ਸਕਦੇ, ਲੇਕਿਨ ਪਤਾ ਨਹੀਂ ਕਿਉਂ ਨਹੀਂ ਮੰਗਵਾਉਂਦੇ। ਅਤੇ ਮੈਂ ਮੰਗ ਕਰਦਾ ਸਰਕਾਰ ਤੋਂ ਇਹ ਜਲਦੀ ਤੋਂ ਜਲਦੀ ਇਹ ਇੰਜੈਕਸ਼ਨ, ਹੋਰ ਜਿਹੜੀਆਂ ਘੱਟ ਦਵਾਈਆਂ ਇੱਥੇ ਹੈਗੀਆਂ, ਉਹ ਵੀ ਭੇਜੀਆਂ ਜਾਣ। ਹਾਂਜੀ ਸਰ, ਡੋਗ ਬਾਈਟ ਜਿਹੜਾ ਇੰਜੈਕਸ਼ਨ ਹੈਗਾ ਵਾ, ਨਕੋਦਰ ਸਿਵਲ ਹਸਪੀਟਲ ਦੇ ਵਿੱਚ ਹੈ ਨਹੀਂ, ਇਹਦਾ ਕੀ ਕਾਰਨ ਆ? ਪਿਛਲੇ ਕੁਝ ਦਿਨਾਂ ਤੋਂ ਸਾਡੇ ਕੋਲ ਇੱਥੇ ਖਤਮ ਹੋ ਗਏ ਤੇ ਪਿਛਲੇ ਦਿਨਾਂ ਸਪਲਾਈ ਹਲੇ ਨਹੀਂ ਆ ਰਹੀ, ਤੇ ਐਪਲੀਕੇਸ਼ਨ ਭੇਜੀ ਹੋਈ ਹੈਗੀ ਆ ਜਾਏਗਾ 1-2 ਦਿਨਾਂ ਦੇ ਵਿੱਚ। ਹਾਂਜੀ ਭੈਣ ਜੀ, ਤੁਹਾਡਾ ਨਾਮ? ਕਿਹੜੀ ਜਗ੍ਹਾ ਤੋਂ ਆਏ? ਅੱਛਾ, ਕੀ ਗੱਲਬਾਤ ਹੋਈ ਸੀ? ਮੁੰਡੇ ਨੂੰ ਕੁੱਤੇ ਨੂੰ ਵੱਢਿਆ ਸੀ ਟੀਕੇ ਤੇ ਇੰਜੈਕਸ਼ਨ ਮਿਲਿਆ ਇੱਥੇ? ਹਾਂਜੀ, ਪਹਿਲਾਂ ਲੱਗੇ ਹੋਏ ਆ 2 ਰਹਿੰਦੇ। ਨਹੀਂ, ਅੱਜ ਤੁਹਾਨੂੰ ਇਹਨਾਂ ਨੇ ਕੀ ਜਵਾਬ ਦਿੱਤਾ? ਅੱਜ ਕਿਤੇ ਆਏ ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ? ਅਸੀਂ ਇਹ ਕਹਿੰਦੇ ਆ ਕਿ ਕੋਈ ਨਾ ਕੋਈ ਸਹੂਲਤ ਮਿਲੇ ਸਾਨੂੰ, ਬਾਹਰੋਂ ਆਉਣ ਤਾਂ ਸਾਨੂੰ ਨਾ ਲਵਾਉਣਾ ਪਵੇ।